ਜਿੱਥੇ ਤੁਹਾਨੂੰ ਪਤਾ ਹੈ ਕਿ ਹੋਰ ਵੀ ਮੈਨੂੰ ਕਈ ਇਦਾਂ ਦੀਆਂ ਕੰਪਲੇਂਟਾਂ ਆਈਆਂ ਸੀ ਕਿ ਵੀਆਈਪੀ ਟ੍ਰੀਟਮੈਂਟ ਬਿਕਰਮ ਮਜੀਠੀਆ ਨੂੰ ਦਿੱਤਾ ਜਾ ਰਿਹਾ। ਕਲੀਅਰ ਇੰਸਟਰਕਸ਼ਨ ਦਿੱਤੇ ਗਏ ਆ, ਕਿਸੇ ਨਾਲ ਕੋਈ ਵੈਰ ਨਹੀਂ ਸੀ, ਪਰ ਕਿਸੇ ਨਾਲ ਕੋਈ ਪਿਆਰ ਨਹੀਂ, ਕਿਸੇ ਨੂੰ ਕੋਈ ਪੋਲੀਟੀਕਲ ਪੈਟਰਨੇਜ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜੇ ਅਗਰ ਕੋਈ ਵੀ ਆਫੀਸਰ ਗਿਲਟੀ ਪਾਇਆ ਗਿਆ, ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਕਲੀਅਰ ਇੰਸਟਰਕਸ਼ਨਸ ਹੈ, ਕੋਈ ਸੈਕਿੰਡ ਵਾਰਨਿੰਗ ਨਹੀਂ, ਹੀ ਵਿਲ ਬੀ ਹੀ ਔਰ ਸ਼ੀ ਵਿਲ ਬੀ ਸਸਪੈਂਡਡ। पंजाब दे नवे बने जेल मंत्री हरजोत सिंह बैंस ने अज पटियाला दी केंद्रीय जेल च अचनचेत दौरा करके जेल दा पूरी बारीकी दे नाल निरीक्षण कीता। बैंस ने कहा कि आउंदे 3 महीने दे अंदर अंदर पंजाब दीआं जेलां च आधुनिक ते बेहतर तकनीकां वरत के फोन कल्चर नूं बंद करन लई पंजाब सरकार पूरी तरह वचनबद्ध है। इस दौरान उन्होंने जेल अधिकारियों नूं जरूरी दिशा निर्देश दिंदिआं जेल दी सुरक्षा हर पक्खों होर कड़ीकरण समेत जेल च बंद हरेक बंदी नाल कानून मुताबिक इको जिहे बरताव करन दी सख्त हिदायत भी कीती। इस तों बाद हरजोत सिंह बैंस ने जेल दे बाहर पत्रकारां नाल गलबात करते स्पष्ट किया कि पंजाब सरकार वालों मुख्यमंत्री भगवंत सिंह मान की हिदायतों मुताबिक सूबे की जेलों को हर पक्षों सुरक्षित किया जाएगा। हुण जेलों में फोन नहीं बल्कि सुकून ही आएगा। जोत बैंस ने एक सवाल के जवाब में कहा कि जेल अधिकारियों को मिलने से इन्हों की मुश्किलों भी सुनिया ने। उन्होंने कहा कि पिछली सरकार ने जेलों में कोई ध्यान ना देकर ना तो नवी भर्ती की ना ही लोड़ीदे आधुनिक उपकरण मुहैया करवाए, पर मुख्यमंत्री भगवंत मान की अगवाई वाली पंजाब सरकार वालों जेल महकमे च नशे के आदि बंदियों के इलाज लई मनोविज्ञानियों ते मनोरोग माहरा अते होर अमले नवी भर्ती करन समेत आधुनिक उपकरण भी प्रदान किए जाएंगे। बैंस ने होर स्पष्ट किया कि किसी भी बंदी को वीआईपी ट्रीटमेंट नहीं दिता जाएगा और हर एक बंदी के नाल जेल मैनुअल मुताबिक एको जिहा बर्ताव किया जाएगा। किसी भी तरह की सियासी पुष्तपनाही बर्दाश्त नहीं की जाएगी। उन्होंने कहा कि जेकर कोई भी जेल अधिकारी अजिहे जां किसी भी होर मामले समेत जेलों च नशे की तस्करी आदि दोषी पाया गया तो उसके नाल नरमी नहीं बरती जाएगी। उन्होंने होर कहा कि जेलों च सुधारों को तरजीह दिंदिआं पंजाब च नवीं जेलां भी उसारियां जाणगीआं। कैबिनेट मंत्री हरजोत बैंस ने एक होर सवाल जवाब कहा कि वो हर मामले की पूरी बारीकी दे नाल घोख कर रहे हैं, बहुत जल्द ही माइनिंग के मामले च भी उन्होंने वालों वड्डा फैसला लिया जाएगा। जेलों में सुरक्षित के पंजाब दी जेलों के विचों जिहड़ा फोन कल्चर बंद करके जिहड़ा पंजाब दी जेलों ते सुकून आऊगा तां पंजाब दा सब तों विरोधी धिर वालों मोबाइल फड़े जांदे ने कोई रहम नहीं वरत्या जाऊगा। कोई भी जेल ऑफिशियल जिहड़ा दोषी पाया गया किसी भी दे भी इत्थे तुहानू पता है कि होर भी मैंने कई इदां दी कंप्लेंट आईयां सी कि वीआईपी ट्रीटमेंट बिक्रम मजीठिया नूं दिता जा रहा। क्लीयर इंस्ट्रक्शन दिते गए आ, किसी नाल कोई वैर नहीं ते पर किसी नाल कोई प्यार भी नहीं, किसी नूं कोई पोलीटिकल पैटर्नेज असीं बर्दाश्त नहीं करांगे। जे अगर कोई भी ऑफिसर गिल्टी पाया गया, सीएम साहिब भगवंत मान जी दे क्लीयर इंस्ट्रक्शन है, कोई सैकेंड वार्निंग नहीं, he or she will be suspended। ਮੈਂ ਤਾਂ ਵਿਰੋਧੀ ਦੀ ਗੱਲ ਕਹੀ ਹੈ ਜਿਹੜੀ ਤੁਸੀਂ ਗੱਲ ਕਹੀ ਹੈ। ਜੇਲ ਦੇ ਵਿੱਚ ਜਿਹੜੇ ਨਸ਼ੇ ਜਾ ਰਹੇ ਆਬਵੀਅਸਲੀ ਜੇ ਨਸ਼ਾ ਚੱਲਦਾ ਉਹਦੇ ਵਿੱਚ ਜੇਲ ਸਟਾਫ ਵੀ ਹੋਊਗਾ, ਸਭ ਕੁਝ ਹੋਊਗਾ। ਇਸ ਕਰਕੇ ਟੈਕਨੋਲੋਜੀ ਵੀ ਲੈ ਕੇ ਆ ਰਹੇ ਤੇ ਅਗਰ ਕੋਈ ਵੀ ਫੜਿਆ ਗਿਆ, ਜਿਵੇਂ ਤੁਹਾਨੂੰ ਪਤਾ ਅੱਜ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਾਕੀ ਸਾਰੇ ਆਫੀਸਰ ਦੀ ACR ਵੀ ਸਮਨ ਕੀਤੀ ਹੈ, ਇਹ ਸਰਕਾਰ ਬਿਲਕੁਲ ਵੀ ਨਰਮ ਨਹੀਂ ਰੱਖੂਗੀ। ਕੋਈ ਵੀ ਗਲਤੀ ਕੋਈ ਵੀ ਪਾਈ ਜਾਊਗੀ, ਜਦੋਂ ਨਾ ਮੰਤਰੀ ਸੇਫ ਹੈ ਸਰਕਾਰ 'ਚ, ਨਾ MLA ਸੇਫ ਹੈ ਤੇ ਨਾ ਹੀ ਸਾਡੇ ਅਧਿਕਾਰੀ ਸੇਫ ਹੈ। ਤੁਹਾਨੂੰ ਮਿਲਣ ਤੇ ਉਹਨਾਂ ਨੇ ਇਹ ਸਵਾਲ ਉਠਾਇਆ ਕਿ ਜਿਹੜਾ ਜੇਲਰ ਅਟੈਂਡ ਨਹੀਂ ਕੀਤਾ ਜਾਂਦਾ ਉਹਨਾਂ ਵੱਲੋਂ। ਦੇਖੋ ਜੀ, ਮੈਂ ਤੁਹਾਨੂੰ ਦੱਸ ਦਵਾਂ, ਇੱਕ ਕੈਦੀ ਹੈ ਜਿਹੜਾ, ਕੋਈ ਕੈਦੀ ਵਾਂਗੂ ਟ੍ਰੀਟਮੈਂਟ ਹੋ ਰਿਹਾ। ਜੋ ਪ੍ਰਿਜ਼ਨਰ ਰੂਲਸ ਨੇ, ਜੋ ਬਾਕੀ ਪੰਜਾਬ ਦੇ ਬਾਕੀ ਕੈਦੀਆਂ ਨੇ, ਉਵੇਂ ਸਾਡੇ ਲਈ ਬਿਕਰਮ ਮਜੀਠੀਆ। ਜੇ ਅਗਰ ਕਿਸੇ ਨੇ ਮਿਲਣਾ ਜਿਵੇਂ ਮਿਲਣੀ ਹੁੰਦੀ ਹੈ, ਜੋ ਪ੍ਰੋਸੀਜਰ ਉਹਨਾਂ ਉਹ, ਕਿਸੇ ਨੂੰ ਕੋਈ ਵੀ ਸਰ ਜੇਲ੍ਹ 'ਚ ਭਰਤੀ ਕਿਸ ਤਰ੍ਹਾਂ ਦੀ, ਕਿਸ ਲੈਵਲ ਦੀ? ਬਹੁਤ ਵੱਡੀ ਸਾਡੀ ਕੁਛ ਭਰਤੀ ਜੀ ਆਲਰੇਡੀ ਪੈਂਡਿੰਗ ਪਈ ਸੀ ਵਿੱਚ ਪਿਛਲੀ ਸਰਕਾਰ ਦੀ ਨਾਕਾਮਯਾਬੀਆਂ ਕਰਕੇ ਰੁਕ ਗਈ, ਉਹਨੂੰ ਵੀ ਜਲਦੀ ਭਰਤੀ ਕਰਾਂਗੇ ਤੇ ਆਉਣ ਵਾਲੇ ਸਾਲ ਡੇਢ ਸਾਲ ਦੇ ਵਿੱਚ ਜਿੱਦਾਂ ਸਾਡਾ ਸਟਾਫ ਅਸੀਂ ਵੱਧ ਇਕਵਿਪਡ। ਮੈਂ ਸਾਹਿਬ ਇਨਕਮ ਸੋਰਸ ਦੇ ਲਈ ਵੀ ਜਿਹੜਾ ਹੈਗਾ ਹੁਣ ਪੈਟਰੋਲ ਪੰਪ ਲਗਾਏ ਜਾ ਰਹੇ ਨੇ, ਕੰਟੀਨਿਊ ਰਹਿਣਗੇ ਉਹਦੇ ਲਈ ਜਿਹੜਾ ਫੰਡ ਫੁੰਡ ਕੋਈ ਆ ਰਿਹਾ ਹੈਗਾ? ਕੰਟੀਨਿਊ ਰਹਿਣਗੇ, ਪਰ ਸਾਡੀ ਜਿਹੜੀ ਪ੍ਰਾਥਮਿਕਤਾ ਹੈ ਉਹ ਹੈ ਕਿ ਪਹਿਲਾਂ ਸਭ ਤੋਂ ਪਹਿਲਾਂ ਜੇਲ੍ਹਾਂ ਨੂੰ ਸੁਰੱਖਿਅਤ ਬਣਾਉਣਾ, ਠੀਕ ਹੈ? ਇਨਕਮ ਵੀ ਹੋਣੀ ਚਾਹੀਦੀ, ਉਹ ਬਾਅਦ ਦੀਆਂ ਗੱਲਾਂ ਨੇ। ਰਿਫਾਰਮਸ ਕਰਨੇ ਆ ਅਸੀਂ ਜੇਲ੍ਹਾਂ ਦੇ ਉੱਤੇ, ਬਹੁਤ ਵੱਡੇ ਰਿਫਾਰਮਸ, ਸਾਈਕੋਲੋਜਿਸਟ ਭਰਤੀ ਕਰਨੇ ਆ, ਸਾਈਕੈਟ੍ਰਿਸਟ ਭਰਤੀ ਕਰਨੇ ਆ। ਕਿਉਂਕਿ 40% ਡਰੱਗ ਅਡਿਕਟ ਹੈ ਜੀ, ਉਹ ਆ ਤਾਂ ਜਾਂਦਾ ਨਸ਼ੇ ਉੱਤੇ, ਪੁਲਿਸ ਲੈ ਆਉਂਦੀ, ਪਰ ਉਸ ਤੋਂ ਬਾਅਦ ਸਾਡੇ ਜੇਲ੍ਹ ਵਾਲਿਆਂ ਦੀ ਬੇਚਾਰੇ ਦਿੱਕਤ ਹੈ। ਉਹ ਡੀ ਐਡਿਕਸ਼ਨ ਸੈਂਟਰ ਖੋਲਨੇ ਨੇ, ਪਰ ਉਹ ਸਾਰਾ ਕੁਝ ਅਜੇ ਦੂਜੀ ਪ੍ਰਾਇਰਟੀ। ਪਹਿਲੀ ਪ੍ਰਾਇਰਟੀ ਹੈ ਜੀ ਪੰਜਾਬ ਦੀ ਸੁਰੱਖਿਆ, ਪੰਜਾਬ ਦੇ ਆਮ ਨਾਗਰਿਕਾਂ ਦੀ ਸੁਰੱਖਿਆ। ਤੇ ਜਿਵੇਂ ਆਪਾਂ, ਕਿੰਨੀ ਸ਼ਰਮਸਾਰ ਵਾਲੀ ਗੱਲ ਹੈ ਕਿ ਗਾਣਿਆਂ ਦੇ ਵਿੱਚ ਇਦਾਂ ਦੇ, ਅੱਜ ਤੇ ਸਰਕਾਰਾਂ ਐਕਟ ਵੀ ਨਹੀਂ ਕਰ ਸਕੀਆਂ ਕਿ ਜੇਲ੍ਹਾਂ 'ਚੋਂ ਫੋਨ ਆਣਗੇ, ਉਹ ਬੰਦ ਹੋਊਗਾ ਜਿਹਨਾਂ 'ਚੋਂ ਸਕੂਨ ਆਉਂਦਾ। ਮੈਂ ਸਾਹਿਬ ਜੇਲ੍ਹਾਂ ਦੇ ਵਿੱਚ ਹੀ ਗੈਂਗਵਾਰ ਹੁੰਦੀ ਆ, ਕਬੱਡੀ ਦਾ ਬੜਾ ਨਾਮ ਜ਼ਿਕਰ ਹੋ ਰਿਹਾ ਵੀ ਕਬੱਡੀ ਦੇ ਜਿਹੜੇ ਪਲੇਅਰ ਨੇ ਉਹ ਜੇਲ੍ਹਾਂ ਤੋਂ ਆਪਰੇਟ ਹੁੰਦੇ ਨੇ, ਵੀ ਜੇਲ੍ਹਾਂ ਤੋਂ ਬਹਿ ਕੇ ਟੀਮਾਂ ਬਣਦੀਆਂ ਨੇ ਕਬੱਡੀ ਦੀਆਂ। ਸਾਰਾ ਜਿਹੜਾ ਰੈਕਟ ਹੈ, ਚਾਹੇ ਜੇਲ੍ਹਾਂ ਹੋਣ, ਚਾਹੇ ਕ੍ਰਾਈਮ, ਚਾਹੇ ਕਬੱਡੀ ਹੋ, ਚਾਹੇ ਕ੍ਰਾਈਮ ਹੈ, ਵੱਡੇ ਵੱਡੇ ਜੇਲ੍ਹਾਂ ਤੋਂ ਚੱਲ ਰਹੇ ਸੀ ਇਹ ਤੀਕ ਹੈ।
ਹੁਣ ਤੁਹਾਨੂੰ ਉੱਤੇ ਐਕਸ਼ਨ ਮਿਲੂਗਾ ਤੁਸੀਂ ਸਮਾਂ ਦਿਓ ਵਿਸ਼ਵਾਸ ਰੱਖੋ ਅਸੀਂ ਵਾਕਈ ਦਿਨ ਰਾਤ ਮਿਹਨਤ ਕਰ ਰਹੇ ਹਾਂ ਸਾਡੇ ਸਾਰੇ ਆਫਿਸਰ ਵੀ ਚੰਗੇ ਦਿਨ ਰਾਤ ਮਿਹਨਤ ਕਰ ਰਹੇ ਯੰਗ ਆਫਿਸਰ ਪਾਏ ਆ ਇਹਨਾਂ ਦੀਆਂ ਵੀ ਤਕਲੀਫਾਂ ਪਿਛਲੀ ਸਰਕਾਰ ਨੂੰ ਦੱਸਦੇ ਰਹੇ ਪਰ ਸਰਕਾਰਾਂ ਨੇ ਐਕਟ ਹੀ ਨਹੀਂ ਕੀਤਾ ਨਾ ਟੈਕਨੋਲੋਜੀ 'ਤੇ ਐਕਟ ਕੀਤਾ ਨਾ ਭਰਤੀ 'ਤੇ ਐਕਟ ਕੀਤਾ ਆਪਣੇ ਉਹ ਲੁੱਟਣ ਦੇ ਵਿੱਚ ਹੀ ਬਿਜ਼ੀ ਰਹੇ ਸਾਡਾ ਕਿਸੇ ਨਾਲ ਕੋਈ ਦੋਸਤੀ ਨਹੀਂ ਕਿਸੇ ਨਾਲ ਕੋਈ ਵੈਰ ਨਹੀਂ ਜੋ ਸੈੱਟ ਪ੍ਰੋਸੀਜਰ ਹੈ ਅਤੇ ਜੋ ਆਪਣੇ ਸੂਬੇ ਲਈ ਜੋ ਆਪਣੀ ਧਰਤੀ ਲਈ ਕਰਨਾ ਪਿਓ ਕਰਾਂ ਬਿਆਨ ਦਿੱਤਾ ਸੀ ਤੁਸੀਂ ਮੈਂ ਸਭ ਸਟੇਟ ਜੀ ਸਾਹਮਣੇ ਇਸ ਤੋਂ ਬਾਅਦ ਅਨੰਦਪੁਰ ਸਾਹਿਬ ਦੇ ਵਿੱਚ ਜਾਂ ਹਰਜੋਤ ਰਹੇਗਾ ਜਾਂ ਮਾਈਨਿੰਗ ਹਜੇ ਵੀ ਇਲੀਗਲ ਮਾਈਨਿੰਗ ਮਾਫੀਆ ਮੈਂ ਤੁਹਾਨੂੰ ਦੱਸ ਰਿਹਾ ਜੀ ਅੱਜ ਤੁਹਾਡੀ ਇੱਕ ਸ਼ੁਰੂਆਤ ਹੋਈ ਹੈ ਹਰਜੋਤ ਬੈਂਸ ਹਰ ਕੰਮ ਜਿਹੜਾ ਕਰਦਾ ਕਿਉਂਕਿ ਮੈਂ ਕੇਜਰੀਵਾਲ ਦਾ ਮੰਤਰੀ ਹਾਂ ਭਗਵੰਤ ਮਾਨ ਦਾ ਮੰਤਰੀ ਕਿਸੇ ਵੀ ਚੀਜ਼ ਉੱਤੇ ਸਟੱਡੀ ਕਰਨੀ ਹੈ ਅਸੀਂ ਇੱਕਦਮ ਕੋਈ ਕਾਰਵਾਈ ਕਰਦੇ ਉਹਨੂੰ ਸਟੱਡੀ ਕਰ ਰਹੇ ਹਾਂ ਪਿਛਲੇ ਤੁਸੀਂ ਮੇਰੇ ਜੇ ਦਫ਼ਤਰ ਦੇਖੋ 9 ਵਜੇ ਮੈਂ ਸੈਕਟ ਅੱਜ ਵੀ ਮੈਂ 9 ਵਜੇ ਸੈਕਟ ਸੀਗਾ ਅੱਜ ਵੀ ਮੈਂ ਪਹੁੰਚਦਾ 5 ਵਜੇ ਤੱਕ ਬੈਠਦਾ ਰਾਤ ਨੂੰ 3 ਵਜੇ ਤੱਕ ਮੈਂ ਮਿਹਨਤ ਕਰ ਰਿਹਾ ਅਸੀਂ ਐਕਸਪਰਟਸ ਨੂੰ ਅਸੀਂ ਬਹੁਤ ਜਲਦੀ ਆਉਣ ਵਾਲੇ ਜਿਵੇਂ ਅੱਜ ਤੁਹਾਡੇ ਸਾਹਮਣੇ ਇਹ ਮਸਲਾ ਰੱਖਿਆ ਮਾਈਨਿੰਗ ਦੇ ਉੱਤੇ ਤੁਹਾਨੂੰ ਬਹੁਤ ਜਲਦੀ ਤੇ ਅੱਜ ਤੱਕ ਜੋ ਕਦੀ ਵੀ ਨਹੀਂ ਹੋਇਆ ਪੰਜਾਬ 'ਚ ਮੈਂ ਤੁਹਾਨੂੰ ਅੱਜ ਫਿਰ ਆਪਣੀ ਗੱਲ ਕਰਾਂਗਾ ਅੱਜ ਫਿਰ ਗੱਲ ਬਹੁਤ ਜਲਦੀ ਤੁਹਾਨੂੰ ਅਸਰ ਦਿਸ ਰਿਹਾ ਬਹੁਤ ਜਲਦੀ ਅਸਰ ਦਿਸੂਗਾ ਤੇ ਇੱਦਾਂ ਹੀ ਸਾਰਾ ਕੁਛ ਪਾਰਦਰਸ਼ੀ ਹੋਊਗਾ ਮੇਰੇ ਟਵਿੱਟਰ ਦੇ ਉੱਤੇ ਮੇਰੇ ਜਦੋਂ ਵੀ ਮੀਡੀਆ ਨੂੰ ਦੱਸੋਗਾ ਮੀਡੀਆ ਨੂੰ ਦੱਸਾਂਗੇ ਜਾਂ ਕੇਜਰੀਵਾਲ ਤੇ ਭਗਵੰਤ ਮਾਨ ਦਾ ਮੰਤਰੀ ਹੈ ਜੀ ਜਾਂ ਹਰਜੋਤ ਮੈਂਸ ਰਹੂਗਾ ਇਹ ਲੀਗਲ ਜਿਹੜੇ ਲੋਕ ਨਸ਼ੇ ਨਾਲ ਜੁੜੇ ਆ ਉਹਨਾਂ ਨੂੰ ਡੇਟ ਕਿਉਂ ਨਸ਼ਾ ਬਹੁਤ ਵੱਡਾ ਸਮੱਸਿਆ ਤੇ ਜ਼ਿਆਦਾ ਜਿਹੜੀ ਸਾਡੇ ਕੋਲ ਪਾਪੂਲੇਸ਼ਨ ਹੈ ਜੇਲ੍ਹ ਦੀ ਉਹ ਨਸ਼ੇ ਕਰਕੇ ਭਰੀ ਹੋਈ ਹੈ ਪੰਜਾਬ 'ਚ ਜਦੋਂ ਨਸ਼ਾ ਖਤਮ ਹੋਊਗਾ ਜਿਹੜੇ ਸਾਡੇ ਭਾਈ ਭੈਣ ਇਸ ਦਲਦਲ 'ਚ ਫਸੇ ਹੋਏ ਆ ਤਾਂ ਜੇਲ੍ਹਾਂ ਦੀ ਜਿਹੜੀ ਗਿਣਤੀ ਅੰਦਰ ਜਿਹੜੀ ਉਹ ਵੀ ਆਪਣੇ ਮਾਨ ਸਾਹਿਬ ਕਹਿ ਰਹੇ ਸੀ।